Hello, everyone, and welcome back to Sabbath School. ਸਾਰਿਆਂ ਨੂੰ ਸੈਬਤ ਸਕੂਲ ਦੇ ਵਿੱਚ ਜੀ ਆਇਆਂ ਕਹਿੰਦੇ ਹਾਂ। This week we're on lesson number 3. ਇਸ ਹਫਤੇ ਦਾ ਤੀਸਰਾ ਨੰਬਰ ਹੈ ਲੈਸਨ ਦਾ। The title for this week's lesson is The Law as Teacher. ਇਸ ਹਫਤੇ ਜੋ ਅਸੀਂ ਸਿੱਖਣਾ ਹੈ ਕਿ 10 ਹੁਕਮ ਜਿਹੜੇ ਨੇ ਉਹ ਸਾਡੇ ਉਸਤਾਦ ਨੇ। And remember, ਯਾਦ ਰੱਖੋ, if you're enjoying these lessons, share them with all of your friends. ਅਗਰ ਤੁਸੀਂ ਇਹਨਾਂ ਲੈਸਨਾਂ ਨੂੰ ਪਸੰਦ ਕਰੋਗੇ ਤਾਂ ਆਪਣੇ ਦੋਸਤਾਂ ਤੱਕ ਪਹੁੰਚਾਓ। Okay, so as the title of the lesson suggests, ਜਿਸ ਤਰ੍ਹਾਂ ਕਿ ਜਿਹੜਾ ਅਸੀਂ ਸਿਰਲੇਖ ਦੇਖਿਆ ਇਸ ਲੈਸਨ ਦਾ the law is part of our education. ਕਿ ਜਿਹੜਾ ਕਾਨੂੰਨ ਹੈ ਇਹ ਸਾਡਾ ਇੱਕ ਵਿਦਿਆ ਦਾ ਹਿੱਸਾ ਹੈ It serves many purposes. ਔਰ ਇਹਦੇ ਬਹੁਤ ਸਾਰੇ ਗੁਣ ਨੇ। First, it teaches us about what sin is. ਔਰ ਪਹਿਲਾਂ ਸਾਨੂੰ ਦੱਸਦਾ ਹੈ ਕਿ ਪਾਪ ਕੀ ਹੈ, It teaches us how we should live ਕਿ ਅਸੀਂ ਕਿਸ ਤਰ੍ਹਾਂ ਰਹਿੰਦੇ ਹਾਂ and how we should treat each other. ਔਰ ਇੱਕ ਦੂਜੇ ਨਾਲ ਸਾਡਾ ਸੰਬੰਧ ਕਿੱਦਾਂ ਦਾ ਹੋਣਾ ਚਾਹੀਦਾ। And it teaches us about what God is like. ਔਰ ਪ੍ਰਭੂ ਕਿਸ ਤਰ੍ਹਾਂ ਦਾ ਹੈ। But it also does other things. ਔਰ ਹੋਰ ਕਈ ਗੱਲਾਂ It teaches us how to fear God. ਕਿ ਪ੍ਰਭੂ ਦਾ ਕਿਸ ਤਰ੍ਹਾਂ ਸਾਨੂੰ ਮਾਣ ਕਰਨਾ ਚਾਹੀਦਾ। It's a witness against us. ਔਰ ਇਹ ਸਾਡੇ ਖਿਲਾਫ ਗਵਾਹੀ ਵੀ ਦਿੰਦੇ ਨੇ It helps us to prosper. ਔਰ ਸਾਨੂੰ ਕਿਸ ਤਰ੍ਹਾਂ ਖੁਸ਼ਹਾਲ ਰੱਖਦੇ ਨੇ। And it teaches us about how Satan really feels about God. ਔਰ ਸਾਨੂੰ ਇਹ ਵੀ ਪਤਾ ਚੱਲਦਾ ਹੈ ਕਿ ਜੋ ਸ਼ੈਤਾਨ ਹੈ ਪ੍ਰਭੂ ਦੇ ਬਾਰੇ ਕੀ ਸੋਚਦਾ ਹੈ। And ultimately, it tells us about what Jesus is like. ਔਰ ਆਖਰ ਦੇ ਵਿੱਚ ਸਾਨੂੰ ਇਸ ਤਰ੍ਹਾਂ ਵੀ ਪਤਾ ਚੱਲਦਾ ਹੈ ਕਿ ਪ੍ਰਭੂ ਯਿਸੂ ਮਸੀਹ ਦਾ ਜੀਵਨ ਕਿਸ ਤਰ੍ਹਾਂ ਦਾ ਸੀ। So Moses taught the children of Israel that getting their education was a process. ਉਹਨਾਂ ਦੱਸਿਆ ਕਿ ਆਪਣੇ ਪ੍ਰਭੂ ਦੇ ਬਾਰੇ ਬੱਚਿਆਂ ਨੂੰ ਸਿਖਾਉਣ ਵਾਸਤੇ ਇੱਕ ਵਸੀਲਾ ਹੈ। He said they were to hear the law, ਉਹਨਾਂ ਕਿਹਾ ਕਿ ਪਹਿਲਾਂ ਤੁਹਾਨੂੰ ਸੁਣਨਾ ਪਏਗਾ, and that then they were then to learn. ਫਿਰ ਉਹਨਾਂ ਨੂੰ ਸਿੱਖਣਾ ਪਊਗਾ, And then by learning, they would eventually grow to fear or respect God. ਇਸ ਤਰ੍ਹਾਂ ਕਰਨ ਦੇ ਨਾਲ ਉਹ ਫਿਰ ਉਹ ਪ੍ਰਭੂ ਦਾ ਮਾਣ ਕਰਨਾ, ਪ੍ਰਭੂ ਦੀ ਇੱਜ਼ਤ ਕਰਨਾ ਸ਼ੁਰੂ ਕਰਨਗੇ। But if you read the scripture verse, ਔਰ ਪਹਿਲਾਂ ਪ੍ਰਭੂ ਦੇ ਬਾਰੇ ਪੜ੍ਹੋ, hearing, learning, and fearing ਸੁਣਨਾ, ਸਿੱਖਣਾ ਔਰ ਪ੍ਰਭੂ ਦੇ ਬਾਰੇ ਪ੍ਰਭੂ ਦਾ ਮਾਣ ਕਰਨਾ led to obeying. ਉਸ ਦਾ ਨਤੀਜਾ ਇਹ ਹੋਏਗਾ ਕਿ ਉਹ ਫਿਰ ਪ੍ਰਭੂ ਦੇ ਆਗਿਆਕਾਰੀ ਹੋਣਗੇ। So Moses told the children of Israel to constantly repeat the law over and over. ਮੂਸਾ ਨੇ ਫਿਰ ਇਸਰਾਏਲੀਆਂ ਨੂੰ ਕਿਹਾ ਕਿ ਜਿਹੜੇ ਪ੍ਰਭੂ ਦੇ ਹੁਕਮ ਜਿਹੜੇ ਨੇ ਉਹਨਾਂ ਨੂੰ ਬਾਰ-ਬਾਰ ਦੱਸਦੇ ਰਹੋ। Good teachers always repeat their lessons. ਕਿਉਂਕਿ ਜਿਹੜਾ ਅੱਛਾ ਉਸਤਾਦ ਹੈ ਉਹ ਹਮੇਸ਼ਾ ਆਪਣੇ ਜਿਹੜੇ ਲੈਸਨ ਹੈ ਉਹਨਾਂ ਨੂੰ ਬਾਰ-ਬਾਰ ਦੁਹਰਾਉਂਦਾ ਰਹੇਗਾ। Because this helps their students to learn. ਇਸ ਤਰੀਕੇ ਨਾਲ ਜਿਹੜੇ ਵਿਦਿਆਰਥੀ ਨੇ ਉਹ ਸਿੱਖ ਸਕਣਗੇ। Now, if you have church members or family members ਅਗਰ ਸਾਡੇ ਜਿਹੜੇ ਖਾਨਦਾਨ ਦੇ ਮੈਂਬਰ ਨੇ ਜਾਂ ਕਲੀਸਿਆ ਦੇ ਜਿਹੜੇ ਮੈਂਬਰ ਨੇ that are struggling to go through this educational process, ਔਰ ਉਹ ਅਗਰ ਮੁਸ਼ਕਲ ਸਿੱਖਣ ਦੇ ਵਿੱਚ ਉਹਨਾਂ ਨੂੰ ਮੁਸ਼ਕਲਾਂ ਆ ਰਹੀਆਂ ਨੇ, don't worry. ਹੌਸਲਾ ਨਾ ਛੱਡੋ। Just keep repeating the law over and over. ਬਾਰ-ਬਾਰ ਉਹਨਾਂ ਨੂੰ ਦੱਸਦੇ ਰਹੋ। Eventually, they will learn. ਔਰ ਆਖਰ ਦੇ ਵਿੱਚ ਉਹ ਸਿੱਖ ਲੈਣਗੇ। And by learning, they will start respecting and fearing God. ਔਰ ਇਸ ਤਰ੍ਹਾਂ ਸਿੱਖਣ ਦੇ ਨਾਲ ਉਹ ਪ੍ਰਭੂ ਦੇ ਬਾਰੇ ਜਾਣੂ ਹੋਣਗੇ ਔਰ ਪ੍ਰਭੂ ਦੀ ਇੱਜ਼ਤ ਵੀ ਕਰਨਗੇ। And then that fear and respect will cause them to obey. ਔਰ ਫਿਰ ਜਿਸ ਤਰ੍ਹਾਂ ਕਿ ਉਹ ਪ੍ਰਭੂ ਦੇ ਮਾਣ ਕਰਨਗੇ, ਪ੍ਰਭੂ ਦੇ ਬਾਰੇ ਜਾਣਨਗੇ ਤੇ ਫਿਰ ਉਹਨਾਂ ਦਾ ਜੀਵਨ ਅੱਛਾ ਹੋਏਗਾ। So how can the law testify against us? ਫਿਰ ਜੋ 10 ਹੁਕਮ ਨੇ ਸਾਡੇ ਖਿਲਾਫ ਕਿਸ ਤਰ੍ਹਾਂ ਗਵਾਹੀ ਦਿੰਦੇ ਨੇ। The scripture verse talks about the law as it's a witness against us. ਔਰ ਬਾਈਬਲ ਇਹ ਦੱਸਦੀ ਹੈ ਕਿ ਜੋ ਪ੍ਰਭੂ ਦੇ 10 ਹੁਕਮ ਨੇ ਉਹ ਸਾਡੇ ਖਿਲਾਫ ਗਵਾਹੀ ਵੀ ਦਿੰਦੇ ਨੇ। This is courtroom terminology. ਔਰ ਇੱਕ ਕਚਹਿਰੀ ਦੇ ਵਿੱਚ ਖੜੇ ਹੋਣ ਵਾਲੀ ਗੱਲ ਹੈ। So when you think about a witness standing up in a courtroom, what do you think about? ਔਰ ਜਦੋਂ ਤੁਸੀਂ ਦੇਖਦੇ ਹੋ ਕਿ ਇੱਕ ਗਵਾਹੀ ਦੇਣ ਵਾਲਾ ਕਚਹਿਰੀ ਦੇ ਕਮਰੇ ਵਿੱਚ ਖੜਾ ਹੈ, ਤੁਸੀਂ ਕੀ ਸੋਚਦੇ ਹੋ ਉਹਦੇ ਬਾਰੇ? Well, it depends. If you're guilty, you're probably thinking you're in trouble. ਔਰ ਤੁਹਾਨੂੰ ਅਗਰ ਤੁਸੀਂ ਸੋਚੋਗੇ ਕਿ ਤੁਸੀਂ ਕਸੂਰਵਾਰ ਜੇ ਤੇ ਫਿਰ ਤੁਸੀਂ ਇਹ ਵੀ ਦੇਖੋਗੇ ਕਿ ਗਵਾਹ ਨੂੰ ਦੇਖ ਕੇ ਤੇ ਤੁਸੀਂ ਮੁਸ਼ਕਲ ਵਿੱਚ ਫਸ ਗਏ ਹੋ। Because witnesses tell everybody what they saw. ਕਿਉਂਕਿ ਜਿਹੜਾ ਗਵਾਹੀ ਦੇਣ ਵਾਲਾ ਹੈ ਉਹ ਕਹਿੰਦਾ ਹੈ ਕਿ ਮੈਂ ਜੋ ਕੁਝ ਵੀ ਦੇਖਿਆ ਉਹੀ ਦੱਸਾਂਗਾ। So what does the law say about us?
ਔਰ ਫਿਰ ਜਿਹੜੇ ਪ੍ਰਭੂ ਦੇ 10 ਹੁਕਮ ਨੇ ਉਹ ਸਾਡੇ ਬਾਰੇ ਕੀ ਕਹਿੰਦੇ ਨੇ? That's right. It says that we're sinners, ਔਰ ਉਹ ਦੱਸਦੇ ਨੇ ਕਿ ਇਹ ਪਾਪੀ ਨੇ that we're lost. ਔਰ ਇਹ ਪ੍ਰਭੂ ਤੋਂ ਦੂਰ ਹੋ ਗਏ ਨੇ। But don't worry, this is not a bad thing ਔਰ ਇਸ ਦੀ ਇੰਨੀ ਪਰਵਾਹ ਨਾ ਕਰੋ, because when we know that there are going to be witnesses that are standing against us, ਜਦੋਂ ਅਸੀਂ ਦੇਖਦੇ ਹਾਂ ਕਿ ਸਾਡੇ ਖਿਲਾਫ ਗਵਾਹ ਕਚਹਿਰੀ ਦੇ ਵਿੱਚ ਖੜਾ ਹੈ, we know we need a good lawyer. ਔਰ ਫਿਰ ਸਾਨੂੰ ਪਤਾ ਚੱਲਦਾ ਹੈ ਕਿ ਸਾਨੂੰ ਕਿਸੇ ਅੱਛੇ ਵਕੀਲ ਦੀ ਜ਼ਰੂਰਤ ਹੈ। So we go to the best lawyer in the world. ਔਰ ਫਿਰ ਅਸੀਂ ਖੋਜ ਕਰਦੇ ਹਾਂ ਕਿ ਸਾਨੂੰ ਬਹੁਤ ਚੰਗਾ ਕੋਈ ਵਕੀਲ ਮਿਲੇ। The Bible says that Jesus Christ is our advocate, our lawyer. ਬਾਈਬਲ ਦੱਸਦੀ ਹੈ ਕਿ ਪ੍ਰਭੂ ਯਿਸੂ ਮਸੀਹ ਸਾਡੇ ਅੱਛੇ ਵਕੀਲ ਨੇ। And you know, when I think about witnesses, it makes me think about crime movies. ਔਰ ਜਦੋਂ ਮੈਂ ਦੇਖਦਾ ਹਾਂ ਕਿ ਗਵਾਹ ਦੇ ਬਾਰੇ, ਤੇ ਮੈਂ ਦੇਖਦਾ ਹਾਂ ਜਿਹੜੀਆਂ ਫਿਲਮਾਂ ਦੇ ਵਿੱਚ ਬਹੁਤ ਸਾਰੇ ਉੱਥੇ ਪਾਪ ਹੁੰਦੇ ਨੇ। And in these movies, the criminals always want to get rid of the witnesses. ਔਰ ਉਹਦੇ ਵਿੱਚ ਫਿਲਮ ਦੇਖਦੇ ਹਾਂ ਕਿ ਜਿਹੜਾ ਕਸੂਰਵਾਰ ਹੁੰਦਾ ਹੈ, ਉਹ ਜਿਹੜੇ ਜਿੰਨੇ ਵੀ ਗਵਾਹ ਹੁੰਦੇ ਨੇ ਉਹਨਾਂ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰਦਾ ਹੈ। Unfortunately, we see the same thing happening in the Christian world today. ਔਰ ਬਦਕਿਸਮਤੀ ਦੀ ਗੱਲ ਇਹ ਹੈ ਕਿ ਅਸੀਂ ਦੇਖਦੇ ਹਾਂ ਕਿ ਮਸੀਹਾਂ ਦੇ ਵਿੱਚ ਵੀ ਇਦਾਂ ਦਾ ਕੰਮ ਹੋ ਰਿਹਾ। They know that the law is a witness against them. ਉਹਨਾਂ ਨੂੰ ਪਤਾ ਚੱਲਦਾ ਹੈ ਕਿ ਜਿਹੜੇ 10 ਹੁਕਮ ਨੇ ਸਾਡੇ ਖਿਲਾਫ ਗਵਾਹੀ ਦੇ ਸਕਦੇ ਆ। They know that the law is a witness against them. ਔਰ ਉਹਨਾਂ ਨੂੰ ਪਤਾ ਹੈ ਕਿ ਜਿਹੜੇ 10 ਹੁਕਮ ਨੇ ਇੱਕ ਤਰ੍ਹਾਂ ਦੀ ਉਹਨਾਂ ਦੇ ਖਿਲਾਫ ਗਵਾਹੀ ਦੇਣ ਲਈ ਤਿਆਰ ਨੇ। And rather than turning and running to the best lawyer in the world, ਇਸ ਤੋਂ ਕਿ ਉਹ ਆਪਣਾ ਛੁਟਕਾਰਾ ਪਾਉਣ ਲਈ ਇੱਕ ਅੱਛੇ ਵਕੀਲ ਦੀ ਖੋਜ ਕਰਨ, they try to kill the witnesses. ਔਰ ਉਹ ਫਿਰ ਜਿਹੜੇ ਗਵਾਹ ਨੇ ਉਹਨਾਂ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰਦੇ ਆ। And that's why so many Christian churches say that we don't have to keep the law. ਔਰ ਇਸੇ ਕਰਕੇ ਬਹੁਤ ਸਾਰੇ ਜਿਹੜੇ ਪ੍ਰਚਾਰਕ ਨੇ ਉਹ ਕਹਿੰਦੇ ਨੇ ਕਿ ਸਾਨੂੰ ਹੁਣ 10 ਹੁਕਮਾਂ ਦੇ ਵਿੱਚੋਂ ਸਾਰੇ ਦੇ ਸਾਰੇ ਮੰਨਣ ਦੀ ਜ਼ਰੂਰਤ ਨਹੀਂ। Or that the law has been done away with. ਉਹ ਕਹਿੰਦੇ ਨੇ ਕਿ ਉਹ ਹੁਕਮ ਜਿਹੜੀ ਜੀ ਸ਼ਰ੍ਹਾ ਸੀ ਜਿਹੜੀ ਉਹ ਖਤਮ ਹੋ ਗਈ ਆ। Don't believe it. ਔਰ ਇਸ ਕਰਕੇ ਉਹ ਇਸ ਗੱਲ ਤੇ ਵਿਸ਼ਵਾਸ ਨਾ ਕਰੋ ਕਿ ਸਾਨੂੰ ਹੁਕਮ ਮੰਨਣੇ ਚਾਹੀਦੇ ਆ। That's just the act of a criminal trying to get rid of the witnesses. ਇਹ ਬਿਲਕੁਲ ਉਸ ਤਰ੍ਹਾਂ ਹੀ ਆ ਕਿ ਜਦੋਂ ਕਿ ਇੱਕ ਕਸੂਰਵਾਰ ਆਦਮੀ ਹੈ ਉਹ ਆਪਣੇ तमाम ਗਵਾਹਾਂ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰਦਾ ਹੈ। No, be thankful that the law testifies against us. ਅਸੀਂ ਇਸ ਗੱਲ ਦੇ ਧੰਨਵਾਦੀ ਹੋਣਾ ਚਾਹੀਦਾ ਸਾਨੂੰ ਕਿ ਜਿਹੜੇ 10 ਹੁਕਮ ਨੇ ਉਹ ਸਾਡੇ ਖਿਲਾਫ ਗਵਾਹੀ ਦਿੰਦੇ ਨੇ। The answer isn't in getting rid of the witnesses or the law. ਔਰ ਇਸ ਖਤਰੇ ਤੋਂ ਕਿ ਉਹ ਸਾਡੇ ਖਿਲਾਫ ਗਵਾਹੀ ਦਿੰਦੇ ਨੇ, ਉਹਦਾ ਅਰਥ ਇਹ ਨਹੀਂ ਕਿ ਅਸੀਂ ਜਿਹੜੇ ਗਵਾਹੀ ਦੇਣ ਵਾਲੇ ਉਹਨਾਂ ਨੂੰ ਖਤਮ ਕਰ ਦਈਏ। The answer is going to the best lawyer in the world, Jesus Christ. ਜੋ ਇਹਦਾ ਉੱਤਰ ਹੈ ਕਿ ਉਹ ਇਹ ਹੈ ਕਿ ਅਸੀਂ ਸਭ ਤੋਂ ਅੱਛਾ ਵਕੀਲ ਜਿਹੜਾ ਹੈ ਉਹਨੂੰ ਤਿਆਰ ਕਰੀਏ, ਜੋ ਕਿ ਪ੍ਰਭੂ ਯਿਸੂ ਮਸੀਹ ਅੱਛੇ ਵਕੀਲ ਨੇ। So the law teaches us that we need a lawyer and that we need help. ਕਿਉਂਕਿ ਜਿਹੜੇ ਖੁਦਾ ਦੇ ਹੁਕਮ ਨੇ ਉਹ ਸਾਨੂੰ ਦੱਸਦੇ ਨੇ ਕਿ ਤੁਸੀਂ ਕਸੂਰਵਾਰ ਜੋ, ਇਸ ਕਰਕੇ ਤੁਹਾਨੂੰ ਜ਼ਰੂਰਤ ਹੈ ਕਿਸੇ ਹੈਲਪਰ ਦੀ ਜਾਂ ਕਿਸੇ ਮਦਦਗਾਰ ਦੀ। So how can a law help us to prosper? ਔਰ ਫਿਰ ਅਸੀਂ ਇਹ ਵੀ ਦੇਖਦੇ ਹਾਂ ਕਿ ਜਿਹੜੇ 10 ਹੁਕਮ ਨੇ ਉਹਦੇ ਵਿੱਚ ਅਸੀਂ ਕਿਸ ਤਰ੍ਹਾਂ ਖੁਸ਼ਹਾਲ ਰਹਿ ਸਕਦੇ ਹਾਂ। Well, life is full of choices. ਕਿਉਂਕਿ ਜਿਹੜਾ ਜੀਵਨ ਹੈ ਇਹਦੇ ਵਿੱਚ ਬਹੁਤ ਸਾਰੇ ਅਸੀਂ ਫੈਸਲੇ ਕਰਦੇ ਹਾਂ। And those choices are either going to help us or to hurt us. ਉਹ ਜਿਹੜੇ ਫੈਸਲੇ ਕਰਦੇ ਹਾਂ ਉਹਦਾ ਜੋ ਨਤੀਜਾ ਹੋਏਗਾ ਜਾਂ ਤੇ ਉਹ ਸਾਡੀ ਉਹਦੇ 'ਚ ਮਦਦ ਹੋਏਗੀ ਤੇ ਜਾਂ ਫਿਰ ਸਾਡਾ ਜੋ ਫੈਸਲਾ ਉਹਦਾ ਬੁਰਾ ਅਸਰ ਹੋਏਗਾ। Well, the law teaches us how to make good choices and not bad ones. ਇਸ ਕਰਕੇ ਜਿਹੜੇ ਕਾਨੂੰਨ ਨੇ ਜਾਂ ਯਾਨੀ ਕਿ ਪ੍ਰਭੂ ਦੇ 10 ਹੁਕਮ ਨੇ ਉਹ ਸਾਨੂੰ ਦੱਸਦੇ ਨੇ ਕਿ ਸਾਨੂੰ ਫੈਸਲਾ ਕਿਸ ਆਧਾਰ ਤੇ ਕਰਨਾ ਪਏਗਾ। And when we make good choices, ਅਗਰ ਅਸੀਂ ਉਹਨਾਂ ਦੇ ਆਧਾਰ ਦੇ ਉੱਤੇ ਅੱਛਾ ਫੈਸਲਾ ਕਰੀਏ, it's as if we are prospering ਔਰ ਇਹਦਾ ਹੈ ਕਿ ਫਿਰ ਅਸੀਂ ਖੁਸ਼ਹਾਲ ਰਹਾਂਗੇ। and we're avoiding all of the negative consequences of sin and the hurt and the guilt. ਔਰ ਫਿਰ ਅਗਰ ਅਸੀਂ ਇਹਨਾਂ ਦੇ ਮੁਤਾਬਿਕ ਚੱਲਾਂਗੇ ਤੇ ਫਿਰ ਅਸੀਂ ਤਮਾਮ ਜਿਹੜੀਆਂ ਜ਼ਿੰਦਗੀ ਦੇ ਵਿੱਚ ਦੁੱਖ ਮੁਸੀਬਤਾਂ ਆਉਂਦੀਆਂ ਨੇ ਉਹਨਾਂ ਤੋਂ ਬਚੇ ਰਵਾਂਗੇ। But keeping the law helps us prosper in another way as well. ਔਰ ਕਿਸੇ ਹੋਰ ਤਰੀਕੇ ਦੇ ਨਾਲ ਵੀ ਜਿਹੜੇ 10 ਹੁਕਮ ਨੇ ਸਾਨੂੰ ਖੁਸ਼ਹਾਲ ਰਹਿਣ ਦੇ ਬਾਰੇ ਦੱਸਦੇ ਨੇ। The Bible seems to suggest ਬਾਈਬਲ ਸਾਨੂੰ ਲੱਗਦਾ ਹੈ ਕਿ ਇੱਕ ਸਲਾਹ ਦਿੰਦੀ ਹੈ that God is able to help us ਕਿ ਪ੍ਰਭੂ ਇਹ
ਉਹ ਇਸ ਯੋਗ ਨੇ ਕਿ ਸਾਡੀ ਮਦਦ ਕਰ ਸਕਣ। He's able to help us in ways that he cannot unless we keep the law. ਔਰ ਉਹ ਇਹੀ ਹੈ ਕਿ ਜਦ ਤੱਕ ਅਸੀਂ ਪ੍ਰਭੂ ਦੇ ਆਗਿਆਕਾਰ ਨਾ ਬਣੀਏ ਔਰ ਪ੍ਰਭੂ ਦੀ ਮਦਦ ਨਾ ਲਈਏ। When I was in school, I had a teacher that would throw out candy if you got a right answer. ਕਿਉਂਕਿ ਇਹ ਕਹਿੰਦੇ ਨੇ ਕਿ ਜਦੋਂ ਮੈਂ ਇੱਕ ਵਿਦਿਆਰਥੀ ਦੇ ਨਾਤੇ ਇੱਕ ਸਕੂਲ ਵਿੱਚ ਸਾਂ ਤੇ ਜਿਹੜਾ ਇੱਕ ਟੀਚਰ ਸੀ, ਜਦੋਂ ਅਸੀਂ ਅੱਛਾ ਕੰਮ ਕਰਦੇ ਸਾਂ ਉਹਦੀ ਗੱਲ ਸੁਣ ਕੇ ਤੇ ਉਹ ਸਾਨੂੰ ਥੋੜ੍ਹੀ ਜਿਹੀ ਮਿਠਾਈ ਦੇ ਦਿੰਦਾ ਸੀ। Great teachers love to reward their students. ਕਿਉਂਕਿ ਜਿਹੜੇ ਜਿਹੜਾ ਅੱਛਾ ਉਸਤਾਦ ਹੈ ਉਹ ਹਮੇਸ਼ਾ ਉਹਦੇ ਬੱਚੇ ਵਿਦਿਆਰਥੀ ਜਿਹੜਾ ਕਿ ਉਹਦੇ ਮੁਤਾਬਕ ਕੰਮ ਕਰਦੇ ਨੇ, ਉਹ ਹਮੇਸ਼ਾ ਉਹਨਾਂ ਨੂੰ ਕੁਛ ਨਾ ਕੁਛ ਸ਼ਾਬਾਸ਼ ਦਿੰਦਾ ਹੈ। They reward them for their hard work and study. ਔਰ ਉਹ ਜਿਹੜਾ ਕਿ ਉਹਦੇ ਹੁਕਮਾਂ ਦੀ ਜਾਂ ਉਹਦੇ ਸਬਕ ਦੇ ਉੱਤੇ ਸਿੱਖਣ ਦੀ ਕੋਸ਼ਿਸ਼ ਕਰਦੇ ਹਨ, ਉਹ ਸਿੱਖ ਲੈਂਦੇ ਨੇ, ਉਹਨਾਂ ਨੂੰ ਕੁਛ ਨਾ ਕੁਛ ਉਹ ਜ਼ਰੂਰ ਸ਼ਾਬਾਸ਼ ਦਿੰਦਾ ਹੈ। A teacher can't reward students for getting bad answers or wrong answers. ਉਹ ਜਿਹੜਾ ਅੱਛਾ ਉਸਤਾਦ ਆ, ਉਹ ਜਿਹੜੇ ਨਹੀਂ ਉਹਦੀ ਗੱਲ ਸੁਣਦੇ, ਨਾ ਉਹਨਾਂ ਉੱਤੇ ਚੱਲਦੇ ਨੇ, ਤੇ ਉਹਨਾਂ ਦਾ ਫਿਰ ਉਹ ਕਦੇ ਵੀ ਸ਼ਾਬਾਸ਼ ਤੇ ਨਹੀਂ ਦੇਗਾ। Well, it's kind of the same way with God. ਉਹ ਬਿਲਕੁਲ ਇਸ ਤਰੀਕੇ ਨਾਲ ਹੀ ਪ੍ਰਭੂ ਦੇ ਬਾਰੇ ਵੀ ਹੈ। He is the master teacher, ਉਹ ਸਭ ਤੋਂ ਅੱਛਾ ਉਸਤਾਦ ਨੇ and he loves to reward his students. ਔਰ ਉਹ ਅੱਛਾ ਉਸਤਾਦ ਆਪਣੇ ਸ਼ਾਗਿਰਦਾਂ ਨੂੰ, ਵਿਦਿਆਰਥੀਆਂ ਨੂੰ ਸ਼ਾਬਾਸ਼ ਕਿਸੇ ਨਾ ਕਿਸੇ ਤਰੀਕੇ ਨਾਲ ਦਿੰਦਾ ਹੈ। And in many ways, God has to let us suffer the consequences of getting bad answers. ਔਰ ਜਿਹੜਾ ਅਸੀਂ ਅੱਛਾ ਕੰਮ ਨਹੀਂ ਕਰਦੇ ਜਾਂ ਉਹਦੀ ਗੱਲ ਨਹੀਂ ਸੁਣਦੇ, ਉਹਦੇ ਖਿਲਾਫ ਜਾਂਦੇ ਹਾਂ, ਤੇ ਫਿਰ ਕਦੇ-ਕਦੇ ਉਹਦਾ ਬੁਰਾ ਅਸਰ ਵੀ ਪੈਣ ਦਿੰਦਾ ਹੈ ਪ੍ਰਭੂ। So the law teaches us how to prosper. ਔਰ ਇਸ ਕਰਕੇ ਜਿਹੜੇ ਪ੍ਰਭੂ ਦੇ ਹੁਕਮ ਨੇ ਉਹ ਸਾਨੂੰ ਇਹ ਦੱਸਦੇ ਨੇ ਕਿ ਅਸੀਂ ਜੀਵਨ ਦੇ ਵਿੱਚ ਕਿਸ ਤਰ੍ਹਾਂ ਖੁਸ਼ਹਾਲ ਰਹਿ ਸਕਦੇ ਹਾਂ। Okay, but if you're living on this planet, you realize one thing. ਅਗਰ ਤੁਸੀਂ ਇਸ ਜੀਵਨ ਨੂੰ ਸੰਸਾਰ ਵਿੱਚ ਗੁਜ਼ਾਰ ਰਹੇ ਹੋ, ਤੇ ਤੁਸੀਂ ਇੱਕ ਗੱਲ ਜ਼ਰੂਰ ਸਿੱਖੋਗੇ That when you do something good, you don't always get rewarded. ਔਰ ਕਿ ਜਦੋਂ ਕੋਈ ਨੇਕੀ ਦਾ ਕੰਮ ਕਰਦੇ ਹੋ ਤੇ ਜ਼ਰੂਰੀ ਨਹੀਂ ਕਿ ਤੁਹਾਨੂੰ ਉਹਦਾ ਅੱਛਾ ਫਲ ਮਿਲੇ। Sometimes, even when you do what's right, things don't go your way. ਔਰ ਕਦੇ-ਕਦੇ ਤੁਸੀਂ ਨੇਕੀ ਦਾ ਕੰਮ ਤੇ ਕਰਦੇ ਹੋ, ਪਰ ਉਹਦਾ ਨਤੀਜਾ ਤੁਹਾਨੂੰ ਜੋ ਚਾਹੁੰਦੇ ਹੋ ਉਹ ਨਹੀਂ ਮਿਲਦਾ। Look at John the Baptist, ਦੇਖੋ ਯਹੋਨਾ ਬਪਤਿਸਮਾ ਜੋ ਕਿ ਬਾਈਬਲ ਦੇ ਵਿੱਚ ਦੱਸਿਆ ਗਿਆ ਹੈ, and look at Job, and look at Paul. ਔਰ ਫਿਰ ਪੌਲੁਸ ਰਸੂਲ ਦੇ ਬਾਰੇ ਦੇਖੋ, ਫਿਰ ਅਯੂਬ ਦੇ ਬਾਰੇ ਦੇਖੋ, Look at all the other people throughout history. ਔਰ ਦੂਸਰੇ ਵੀ ਜਿਹੜੇ ਪ੍ਰਭੂ ਦੇ ਲੋਕ ਹੋਏ ਆ ਦੁਨੀਆ ਦੀ ਤਾਰੀਖ ਦੇ ਵਿੱਚ, They suffered for keeping God's law. ਔਰ ਉਹ ਪ੍ਰਭੂ ਦੇ ਹੁਕਮਾਂ ਦੇ ਨਾਲ ਆਗਿਆਕਾਰ ਰਹਿਣ ਦੀ ਵਜ੍ਹਾ ਦੇ ਨਾਲ ਬਹੁਤ ਮੁਸ਼ਕਲਾਂ ਦੇ ਵਿੱਚੋਂ ਦੀ ਗੁਜ਼ਰੇ। So what does this teach us? ਔਰ ਇਹ ਤੋਂ ਸਾਨੂੰ ਕੀ ਸਬਕ ਮਿਲਦਾ ਹੈ? It teaches us that Satan hates God's law. ਇਸ ਦਾ ਅਰਥ ਇਹ ਹੈ ਕਿ ਜੋ ਸ਼ੈਤਾਨ ਹੈ ਉਹ ਖੁਦਾ ਦੇ ਹੁਕਮਾਂ ਨੂੰ ਨਫ਼ਰਤ ਕਰਦਾ ਹੈ, And he hates anyone else that keeps it. ਔਰ ਜਿਹੜੇ ਉਹਦੇ ਹੁਕਮਾਂ ਤੇ ਚੱਲਦੇ ਨੇ, ਪ੍ਰਭੂ ਦੇ ਹੁਕਮਾਂ ਤੇ ਚੱਲਦੇ, ਉਹਨਾਂ ਨੂੰ ਸ਼ੈਤਾਨ ਬਹੁਤ ਨਫ਼ਰਤ ਕਰਦਾ ਹੈ। You know, often you think you know a person, ਔਰ ਕਦੇ-ਕਦੇ ਤੁਸੀਂ ਦੇਖਦੇ ਹੋ ਕਿ ਤੁਸੀਂ ਕਿਸੇ ਮਨੁੱਖ ਨੂੰ ਜਾਂ ਇਸਤਰੀ ਨੂੰ ਤੁਸੀਂ ਜਾਣਦੇ ਹੋ। it's not until the two of you come into conflict that you start to really learn who that other person is. ਔਰ ਉਦੋਂ ਤੱਕ ਤੁਹਾਨੂੰ ਉਸ ਮਨੁੱਖ ਦਾ ਜਾਂ ਇਸਤਰੀ ਦਾ ਹਕੀਕਤ ਦੇ ਵਿੱਚ ਪਤਾ ਨਹੀਂ ਚੱਲੇਗਾ, ਜਦ ਤੱਕ ਕਿ ਤੁਸੀਂ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਵੱਖਰੀ ਸੋਚ ਰੱਖੋ। You know, often in this world, we're so polite, we don't have conflict. ਔਰ ਇਸ ਦੁਨੀਆ ਦੇ ਵਿੱਚ ਬਹੁਤ ਵਾਰੀ ਅਸੀਂ ਇੱਕ ਦੂਜੇ ਦੇ ਨਾਲ ਮਿਲਾਪ ਹੀ ਰੱਖਣਾ ਚਾਹੁੰਦੇ ਹਾਂ, ਉਹ ਚਾਹੁੰਦੇ ਨਹੀਂ ਕਿ ਸਾਡਾ ਵਿਛੋੜਾ ਹੋਏ। Everybody is just taught to get along. ਔਰ ਸਾਰਿਆਂ ਨੂੰ ਸਿਖਾਇਆ ਜਾਂਦਾ ਕਿ ਵੀ ਨਹੀਂ ਵੀ ਸਾਰਿਆਂ ਦੇ ਨਾਲ ਠੀਕ ਠਾਕ ਹੀ ਰਹੋ। And so we start to think that the world's not so bad. ਔਰ ਫਿਰ ਅਸੀਂ ਦੇਖਦੇ ਹਾਂ ਕਿ ਇਸ ਤਰੀਕੇ ਦੇ ਨਾਲ ਨਹੀਂ ਵੀ ਸਭ ਠੀਕ ਚੱਲ ਰਿਹਾ, ਦੁਨੀਆ ਇੰਨੀ ਖਰਾਬ ਨਹੀਂ ਹੈ। Maybe we don't need God. Maybe we don't need the law. ਔਰ ਫਿਰ ਅਸੀਂ ਸੋਚਦੇ ਹਾਂ ਕਿ ਨਹੀਂ, ਸਾਨੂੰ ਕੋਈ ਹੁਕਮਾਂ ਦੀ ਵੀ ਜ਼ਰੂਰਤ ਨਹੀਂ, ਤੇ ਪਰਮਾਤਮਾ ਦੀ ਵੀ ਜ਼ਰੂਰਤ ਨਹੀਂ, Maybe we don't need heaven. ਔਰ ਨਾ ਸਾਨੂੰ ਕੋਈ ਸਵਰਗ ਦੀ ਜ਼ਰੂਰਤ ਹੈ। But when you start keeping God's law ਪਰ ਜਦੋਂ ਤੁਸੀਂ ਪ੍ਰਭੂ ਦੇ ਹੁਕਮਾਂ ਨੂੰ ਉਹਨਾਂ ਤੇ ਚੱਲਣ ਦੀ ਕੋਸ਼ਿਸ਼ ਕਰੋ, in a world full of people who hate God's law, ਔਰ ਤੁਸੀਂ ਦੇਖੋਗੇ ਕਿ ਦੁਨੀਆ ਦੇ ਵਿੱਚ ਇਹ ਦੁਨੀਆ ਭਰਪੂਰ ਹੈ, ਭਰੀ ਪਈ ਹੈ ਉਹਨਾਂ ਲੋਕਾਂ ਦੇ ਜੋ ਕਿ ਪ੍ਰਭੂ ਦੇ ਹੁਕਮਾਂ ਨੂੰ ਪਸੰਦ ਨਹੀਂ ਕਰਦੇ। that's where Satan and his followers show their true colors. ਔਰ ਉਸ ਵੇਲੇ ਤੁਹਾਨੂੰ ਪਤਾ ਚੱਲੇਗਾ ਕਿ ਸ਼ੈਤਾਨ ਔਰ ਜਿਹੜੇ
ਆਗਿਆਕਾਰੀ ਸ਼ੈਤਾਨ ਦੇ ਨੇ, ਉਹਨਾਂ 'ਚ ਕੀ ਫਰਕ ਹੈ। But don't worry, God keeps all of his promises. ਲੇਕਿਨ ਯਾਦ ਰੱਖੋ, ਪ੍ਰਭੂ ਦੇ ਜਿਹੜੇ ਉਹਦੇ ਵਾਅਦੇ ਨੇ ਸਾਡੇ ਨਾਲ, ਉਹ ਹਮੇਸ਼ਾ ਆਪਣੇ ਵਾਅਦਿਆਂ ਤੇ ਕਾਇਮ ਰਹਿੰਦਾ ਹੈ। We will prosper if we keep his law. ਸਾਨੂੰ ਜ਼ਰੂਰ ਖੁਸ਼ਹਾਲੀ ਮਿਲੇਗੀ ਅਗਰ ਅਸੀਂ ਪ੍ਰਭੂ ਦੇ ਨਾਲ ਆਗਿਆਕਾਰ ਰਹੀਏ ਤਾਂ। But the harsh reality is this: ਲੇਕਿਨ ਜੋ ਮੁਸ਼ਕਲ ਹਕੀਕਤ ਹੈ ਉਹ ਇਹ ਹੈ many of the promises of God will not be realized until heaven. ਕਿ ਬਹੁਤ ਸਾਰੇ ਪ੍ਰਭੂ ਦੇ ਜਿਹੜੇ ਸਾਡੇ ਨਾਲ ਵਾਅਦੇ ਨੇ, ਉਦੋਂ ਤੱਕ ਸਾਡੇ ਜੀਵਨ 'ਚ ਪੂਰੇ ਨਹੀਂ ਹੋਣਗੇ ਜਦ ਤੱਕ ਕਿ ਪ੍ਰਭੂ ਫਿਰ ਇਸ ਦੁਨੀਆ ਤੇ ਨਹੀਂ ਆਏਗਾ। So the law teaches us about how much Satan really hates God's law. ਇਸ ਕਰਕੇ ਸਾਨੂੰ ਪਤਾ ਚੱਲਦਾ ਹੈ ਖੁਦਾ ਦੀ ਆਗਿਆ ਤੋਂ ਕਿ ਸ਼ੈਤਾਨ ਕਿਸ ਤਰੀਕੇ ਦੇ ਨਾਲ ਇਹਨਾਂ ਹੁਕਮਾਂ ਤੇ ਚੱਲਣ ਵਾਲਿਆਂ ਨੂੰ ਔਰ ਇਹਨਾਂ ਹੁਕਮਾਂ ਨੂੰ ਕਿਸ ਤਰ੍ਹਾਂ ਨਫ਼ਰਤ ਕਰਦਾ ਹੈ। And lastly, the law teaches us about what Jesus was like. ਔਰ ਫਿਰ ਸਾਨੂੰ ਆਖਰ ਵਿੱਚ ਇਸ ਦੇ ਲੈਸਨ ਦੇ ਵਿੱਚ ਪਤਾ ਚੱਲਦਾ ਹੈ ਕਿ ਪ੍ਰਭੂ ਯਿਸੂ ਮਸੀਹ ਆਪਣੇ ਜੀਵਨ ਵਿੱਚ ਕਿਸ ਤਰ੍ਹਾਂ ਉਹਨਾਂ ਨੇ ਪ੍ਰਭੂ ਦੇ ਹੁਕਮ ਮੰਨੇ। Jesus loved the law. ਪ੍ਰਭੂ ਯਿਸੂ ਮਸੀਹ ਪ੍ਰਭੂ ਦੇ ਹੁਕਮਾਂ ਨੂੰ ਬਹੁਤ ਪਿਆਰ ਕਰਦੇ ਸਨ। He kept the law. ਔਰ ਉਹਨਾਂ ਨੇ ਆਗਿਆਵਾਂ ਮੰਨੀਆਂ ਪ੍ਰਭੂ ਦੀਆਂ। In fact, he actually cherished the law. ਔਰ ਹਕੀਕਤ ਦੇ ਵਿੱਚ ਉਹ ਪ੍ਰਭੂ ਦੇ ਹੁਕਮਾਂ ਦੇ ਵਿੱਚ ਮਗਨ ਰਹਿੰਦੇ ਸਨ। And he kept it perfectly. ਔਰ ਬਿਲਕੁਲ ਅੱਛੇ ਤਰੀਕੇ ਨਾਲ ਆਗਿਆ ਕਰ ਰਹੇ। In the spirit and the letter. ਔਰ ਇੱਥੋਂ ਤੱਕ ਕਿ ਸੋਚ ਦੇ ਵਿੱਚ ਵੀ ਔਰ ਕੰਮਾਂ ਦੇ ਵਿੱਚ ਵੀ। So for us, ਸਾਡੇ ਲਈ we struggle to keep the law like Jesus did. ਅਸੀਂ ਵੀ ਮੁਸ਼ਕਲਾਤਾਂ ਜਿਹੜੀਆਂ ਕੱਟਣ ਰਹੇ ਨੇ ਪ੍ਰਭੂ ਦੇ ਆਗਿਆਕਾਰ ਰਹਿਣ ਦੇ ਵਿੱਚ। But don't give up. ਲੇਕਿਨ ਹਿੰਮਤ ਨਾ ਛੱਡੋ। We should just keep striving to be like Jesus. ਔਰ ਲਗਾਤਾਰ ਇਹਦੇ ਵਿੱਚ ਲੱਗੇ ਰਹੀਏ ਪ੍ਰਭੂ ਦੀ ਯਿਸੂ ਮਸੀਹ ਦੀ ਤਰ੍ਹਾਂ। Keep praying to be like ਔਰ Jesus. ਪ੍ਰਾਰਥਨਾ ਕਰਦੇ ਰਹੋ। And keep hearing the law over and over. ਔਰ ਪ੍ਰਭੂ ਦੇ ਜਿਹੜੀਆਂ ਆਗਿਆਵਾਂ ਨੇ ਉਹਨਾਂ ਨੂੰ ਬਾਰ-ਬਾਰ ਪੜ੍ਹਦੇ ਰਹੋ ਜਾਂ ਸੁਣਦੇ ਰਹੋ। And it will help us to continue to get our education. ਔਰ ਇਸ ਦੇ ਨਾਲ ਅਸੀਂ ਇਹ ਜਿਹੜੀ ਪੂਰੀ ਵਿੱਦਿਆ ਹੈ ਹੁਕਮਾਂ ਤੇ ਚੱਲਣ ਦੀ ਅਸੀਂ ਹਾਸਲ ਕਰ ਲਾਂਗੇ। And the point of our education ਔਰ ਇਹ ਜੋ ਸਾਡੀ ਜੋ ਵਿੱਦਿਆ ਹੈ ਉਸ ਦਾ ਮਤਲਬ ਕੀ ਹੈ is to become like God again. ਕਿ ਅਸੀਂ ਵੀ ਪ੍ਰਭੂ ਵਰਗੇ ਮੁੜ ਕੇ ਹੋ ਜਾਵਾਂਗੇ। Now, let's look at this quotation in closing. ਔਰ ਆਖਿਰ ਦੇ ਵਿੱਚ ਅਸੀਂ ਆਪਣਾ ਕੁਛ ਪੜਾਂਗੇ। This quote says that Jesus' life was a perfect example of how to keep the law. ਇਹ 'ਚ ਦੱਸਿਆ ਗਿਆ ਹੈ ਕਿ ਪ੍ਰਭੂ ਯਿਸੂ ਮਸੀਹ ਦਾ ਜੀਵਨ ਬਿਲਕੁਲ ਪ੍ਰਭੂ ਦੇ ਆਗਿਆਂ ਦੇ ਮੁਤਾਬਿਕ ਸੀ। Jesus' whole life was a life of unselfish service. ਪ੍ਰਭੂ ਯਿਸੂ ਮਸੀਹ ਦਾ ਜੀਵਨ ਜਿਹੜਾ ਸੀ ਉਹ ਉਹਨਾਂ ਦਾ ਪੂਰਾ ਜੀਵਨ ਜੋ ਗੁਜ਼ਰਿਆ ਹੈ ਲੋਕਾਂ ਦੀ ਸੇਵਾ ਵਿੱਚ ਗੁਜ਼ਰਿਆ। And so will ours be if we keep the law. ਔਰ ਇਸੇ ਤਰੀਕੇ ਨਾਲ ਕਹਿੰਦੇ ਨੇ ਕਿ ਸਾਡਾ ਜੀਵਨ ਵੀ ਉਸ ਤਰ੍ਹਾਂ ਦਾ ਹੋਏਗਾ ਜੇ ਅਸੀਂ ਪ੍ਰਭੂ ਦੇ ਆਗਿਆ ਦੇ ਮੁਤਾਬਕ ਜੀਵਨ ਗੁਜ਼ਾਰੀਏ। If we follow in Jesus' steps, ਅਗਰ ਪ੍ਰਭੂ ਯਿਸੂ ਮਸੀਹ ਦੇ ਕਦਮਾਂ ਤੇ ਚੱਲੀਏ he will teach us how to obey the law. ਔਰ ਉਹ ਸਾਡੀ ਹਿੰਮਤ ਵਧਾਏਗਾ ਕਿ ਅਸੀਂ ਪ੍ਰਭੂ ਦੇ ਹੁਕਮਾਂ ਦੇ ਉੱਤੇ ਚੱਲ ਸਕੀਏ। So that brings us to the end of this week's lesson. ਔਰ ਇਸ ਹਫ਼ਤੇ ਦੇ ਸਬਕ ਦੇ ਵਿੱਚ ਖਾਤਮੇ 'ਚ ਪਹੁੰਚ ਚੁੱਕੇ ਹਾਂ। Me and my dad were so happy that you joined us this week. ਔਰ ਅਸੀਂ ਦੋਨੋਂ ਬੜੇ ਖੁਸ਼ ਹਾਂ ਕਿ ਤੁਸੀਂ ਰਲ ਕੇ ਸਬਕ ਸਿੱਖਿਆ ਹੈ। And we both look forward to seeing you again next week for lesson number 4. ਔਰ ਅਗਲੇ ਹਫ਼ਤੇ ਜਿਹੜਾ 4 ਨੰਬਰ ਸਬਕ ਹੈ ਰਲ ਕੇ ਫਿਰ ਸਿੱਖਾਂਗੇ ਇਸ ਦੀ ਉਮੀਦ ਕਰਦੇ ਹਾਂ। But until then, as always, ਔਰ ਉਸ ਸਮੇਂ ਤੱਕ ਜਿਸ ਤਰ੍ਹਾਂ ਹਮੇਸ਼ਾ ਦੀ ਤਰ੍ਹਾਂ both me and my dad commend unto you. ਅਸੀਂ ਦੋਨੋਂ ਹੀ ਤੁਹਾਨੂੰ ਤੁਹਾਡੇ ਸਾਹਮਣੇ ਪੇਸ਼ ਕਰਦੇ ਹਾਂ ਪ੍ਰਭੂ ਦੀ ਬਾਣੀ the Bible. The Bible. ਪ੍ਰਭੂ ਦੀ ਬਾਣੀ ਬਾਈਬਲ। And now, in closing, my dad is going to offer you a prayer and a blessing. ਸਬਕ ਦੇ ਅੰਤ ਦੇ ਵਿੱਚ ਆਓ ਅਸੀਂ ਪ੍ਰਾਰਥਨਾ ਕਰੀਏ ਮਿਲ ਕੇ। ਧੰਨਵਾਦੀ ਹਾਂ ਪ੍ਰਭੂ ਤੁਹਾਡੇ ਅੱਜ ਦੇ ਸਬਕ ਵਾਸਤੇ ਕਿ ਤੁਹਾਡੇ ਹੁਕਮ ਕਿੰਨੇ ਜ਼ਰੂਰੀ ਨੇ ਕਿ ਸਾਡਾ ਜੀਵਨ ਖੁਸ਼ਹਾਲ ਰਹੇ। ਲੇਕਿਨ ਪ੍ਰਭੂ ਤਮਾਮ ਉਹ ਤੇਰੇ ਬੇਟੇ ਬੇਟੀਆਂ ਜੋ ਤੈਨੂੰ ਸਵੀਕਾਰ ਕਰਦੇ ਨੇ ਜਾਂ ਸਵੀਕਾਰ ਕਰ ਚੁੱਕੇ ਨੇ ਉਹ ਆਪਣੀ ਪਵਿੱਤਰ ਆਤਮਾ ਦੇ ਜ਼ਰੀਏ ਉਹਨਾਂ ਦੀ ਰਹਿਨਮਾਈ ਕਰੋ, ਉਹਨਾਂ ਦੀ ਅਗਵਾਈ ਕਰੋ ਔਰ ਬਰਕਤ ਦਿਓ ਕਿਉਂਕਿ ਪ੍ਰਭੂ ਯਿਸੂ ਮਸੀਹ ਦਾ ਨਾਮ ਲੈ ਕੇ ਮੰਗਦੇ ਹਾਂ। ਆਮੀਨ। Amen. ਆਮੀਨ।